ਜਲੰਧਰ ਨਾਲ ਸਾਡੇ ਨਾਲ ਇੱਕ ਇਨਫੋਰਮੇਸ਼ਨ ਸ਼ੇਅਰ ਕੀਤੀ ਸੀ ਜਿਸ 'ਚ ਅਸੀਂ ਜੁਆਇੰਟ ਆਪਰੇਸ਼ਨ ਦੌਰਾਨ ਸਾਡੀ CIA ਦੀ ਟੀਮ ਔਰ ਕਾਊਂਟਰ ਇੰਟੈਲੀਜੈਂਸ ਜਲੰਧਰ ਦੀ ਟੀਮ ਨੇ ਇੱਕ ਜਗਰਾਵਾਂ ਪਿੰਡ ਆਦਮਪੁਰ ਪੁਲਿਸ ਸਟੇਸ਼ਨ ਤੋਂ ਇੱਕ ਕੁਲਵੰਤ ਸਿੰਘ ਏਲੀਅਸ ਵਲੈਤੀਆ ਜਿਹੜਾ ਪਹਿਲਾਂ ਲੈਫਟੀਨੈਂਟ ਜਨਰਲ ਵੀ ਰਿਹਾ ਟੈਰਰਿਜ਼ਮ ਦੇ ਵਿੱਚ ਔਰ ਜਨਰਲ ਲਾਭ ਸਿੰਘ ਸੀਗਾ ਉਹਦਾ ਜਿਹੜਾ ਸੱਜਾ ਹੱਥ ਸੀਗਾ ਔਰ ਇਹਨੇ ਪੁਰਾਣੇ 16 ਮੁਕੱਦਮੇ ਜਿਹੜੇ ਇਸ ਦੇ ਉੱਪਰ ਟੈਰਰਿਜ਼ਮ ਦੇ ਦੌਰਾਨ ਡਾਕਿਆਂ ਦੇ ਕਤਲ ਦੇ ਜਿਹੜੇ ਚੱਲ ਰਹੇ ਸੀ ਜਿਸ 'ਚੋਂ ਕੁਛ ਮੁਕੱਦਮਿਆਂ 'ਚ ਬਰੀ ਹੋ ਚੁੱਕਿਆ ਉਸਨੂੰ ਪਕੜਨ ਦੇ ਵਿੱਚ ਜਿਹੜੀ ਕਾਮਯਾਬੀ ਹਾਸਲ ਕੀਤੀ ਹੈ। ਇਹ ਸਾਡੇ ਛਿਆਟਾ ਦੇ ਵਿੱਚ ਇੱਕ ਨਾਰਕੋਟਿਕਸ ਦੇ ਮੁਕੱਦਮੇ ਵਿੱਚ ਛਿਆਟਾ ਪੁਲਿਸ ਸਟੇਸ਼ਨ ਦਾ 2013 ਦਾ 260 ਨੰਬਰ ਮੁਕੱਦਮਾ ਉਹ 'ਚ PO ਸੀਗਾ ਜਿਸ ਵਿੱਚ ਅਸੀਂ ਇਹਨੂੰ ਅੱਜ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਜੋ ਇਹਦਾ ਪੁਰਾਣਾ ਸਾਰਾ ਰਿਕਾਰਡ ਫਰੋਲਿਆ ਜਾਏਗਾ। ਕੁਛ ਦੇਰ ਪਹਿਲਾਂ ਜੋ ਇਹਨੇ ਦੱਸਿਆ ਵੀ ਇਹ ਜਰਮਨ ਵੀ ਚਲਾ ਗਿਆ ਸੀਗਾ ਉੱਥੋਂ ਇਹਨੂੰ ਡਿਪੋਰਟ ਕੀਤਾ ਗਿਆ ਉਸ ਦੇ ਵਿੱਚ ਸਾਰੀ ਇਹਦੀ ਪੁੱਛਗਿੱਛ ਕੀਤੀ ਜਾਏਗੀ ਔਰ ਕਾਫੀ ਅਹਿਮ ਖੁਲਾਸੇ ਜਿਹੜੇ ਹੋਣ ਦੀ ਇਹਦੇ 'ਚ ਉਮੀਦ ਹੈ। ਇਹਦੇ ਕੋਲੋਂ ਹਜੇ ਇਹਨੂੰ ਅੱਜ ਸਵੇਰੇ ਹੀ ਅਰੈਸਟ ਕੀਤਾ ਸਵੇਰੇ 3 ਵਜੇ ਦੇ ਕਰੀਬ ਜਿਹੜੀ ਪੁਲਿਸ ਇੱਥੋਂ ਦੇ ਲੈ ਕੇ ਆਈ ਹੈ ਔਰ ਅੱਜ ਮਾਣਯੋਗ ਅਦਾਲਤ 'ਤੇ ਪੇਸ਼ ਕਰਕੇ ਇਹਦੀ ਪੁੱਛਗਿੱਛ ਕਰਕੇ ਜਿਹੜਾ ਸਾਰਾ ਇਹਦੇ ਕੋਲ ਸਮਾਨ ਬਰਾਮਦ ਕੀਤਾ ਜਾਏਗਾ। ਇਹ ਜੱਟ ਹੈ ਜੀ ਜਗਰਾਵਾਂ ਪਿੰਡ ਜਲੰਧਰ ਜ਼ਿਲ੍ਹੇ ਦੇ ਵਿੱਚ ਰਹਿਣ ਵਾਲਾ ਜਗਰਾਵਾਂ ਇਜ਼ ਪੁਲਿਸ ਜਗਰਾਵਾਂ ਪੁਲਿਸ ਸਟੇਸ਼ਨ ਆਦਮਪੁਰ ਵਿੱਚ ਪੈਂਦਾ ਜਗਰਾਵਾਂ ਅਲੱਗ ਨਹੀਂ। ਇਹ ਸਾਰਾ ਹਾਂਜੀ ਇਹਦੇ ਨਾਲ ਬਿਲਕੁਲ ਹੋਏਗਾ ਕਿੱਥੇ ਰਹਿੰਦਾ ਰਿਹਾ ਕਿੰਨੇ ਕਿੰਨੇ ਇਹਨੂੰ ਸ਼ੈਲਟਰ ਦਿੱਤੀ ਔਰ ਇੰਨੀ ਜਿਹੜੇ ਦੇਰ ਦਾ ਭਗੌੜਾ 2017 ਤੋਂ ਇਹਨੂੰ PO ਡਿਕਲੇਅਰ ਕੀਤਾ ਗਿਆ ਹੁਣ ਉਹ 2013 ਤੋਂ ਇਹ ਸਾਡੇ ਕਾਬੂ ਨਹੀਂ ਆਇਆ ਤਕਰੀਬਨ ਪਿਛਲੇ 5 ਸਾਲ ਜੇ ਕਿੱਥੇ ਰਿਹਾ 5-6 ਸਾਲ ਸਾਰੀ ਇਹਦੇ ਕੋਲ ਪੁੱਛਗਿੱਛ ਕੀਤੀ। ਟੋਟਲ ਇਹ 19 ਮੁਕੱਦਮੇ ਦਰਜ ਹੈ ਜਿਹਦੇ ਵਿੱਚੋਂ ਕੁਛ ਮੁਕੱਦਮਿਆਂ 'ਚ ਬਰੀ ਵੀ ਹੋ ਚੁੱਕਿਆ ਔਰ ਉਹਦੀ ਸਾਰੀ ਡਿਟੇਲ ਵੀ ਜਿਹੜੀ ਅਸੀਂ ਲੈ ਰਹੇ ਹਾਂ। ਇਹ ਟੈਰਰਿਜ਼ਮ ਦੇ ਮੁਕੱਦਮੇ ਇਹਦੇ ਇਹਨਾਂ ਨੇ 5 ਬੰਦਿਆਂ ਦਾ ਕਤਲ ਵੀ ਇਕੱਠਿਆਂ ਦਾ ਕੀਤਾ ਸੀਗਾ ਉਸ ਤੋਂ ਇਲਾਵਾ ਸਾਲਟਾਂ ਵੀ ਇਹਦੇ ਕੋਲੋਂ ਬਰਾਮਦ ਹੋਈਆਂ ਸੀ AK-47 ਵੀ ਬਰਾਮਦ ਹੋਈਆਂ ਸੀ ਉਸ ਤੁਹਾਨੂੰ ਪ੍ਰੈਸ ਨੋਟ ਦੇ ਨਾਲ ਅਸੀਂ ਤੁਹਾਨੂੰ ਮੁਹੱਈਆ ਕਰਾ ਦਿੰਦੇ ਹਾਂਜੀ ਹਾਂਜੀ ਜਨਰਲ ਲਾਭ ਸਿੰਘ ਜਿਹੜਾ ਸੀਗਾ ਉਹ ਪਾਕਿਸਤਾਨ ਹੀ ਰਹਿੰਦਾ ਸੀਗਾ ਉਹਦੇ ਨਾਲ ਹੀ ਇਹਨਾਂ ਦੇ ਸਾਰੇ ਰਿਲੇਸ਼ਨ ਸੀਗੇ ਉਹ ਵੀ ਸਾਰੇ ਅਸੀਂ ਵੈਰੀਫਾਈ ਕਰਾਂਗੇ।